सत श्री अकाल दर्शकों, अज का जिहड़ा साडी चर्चा का विषय है वो अबॉर्शनस ते है, क्योंकि अबॉर्शनस जिहड़ी हैगी वो बहुत कॉमन ने और बहुत सारे पेशेंट्स जिहड़े हैगे उन्होंने साइकोलॉजिकल प्रॉब्लम्स हो जाती है अबॉर्शनस करके, क्योंकि इस चीज़ का दिमाग पर काफ़ी असर होता है। सो अबॉर्शनस नूं असीं अज इस वीडियो के माध्यम तो बहुत डिटेल विच समझांगे। अबॉर्शन जिहड़ी हैगी है वो हर एक लेडी जिहड़ी भी यंग है, जिहदा नवा मैरिज होया, ਉਹਦੇ ਵਿੱਚ 10 ਤੋਂ 15% ਜਿਹੜੇ ਹੈਗੇ ਅਬੋਰਸ਼ਨ ਦੇ ਹਰ ਇੱਕ ਲੇਡੀ ਨੂੰ ਚਾਂਸ ਹੁੰਦੇ ਆ, ਕਿਉਂਕਿ ਨੇਚਰ ਕੋਈ ਵੀ ਚੀਜ਼ ਜਿਹੜੀ ਵਧੀਆ ਨਹੀਂ ਹੈ ਉਹਨੂੰ ਅੱਗੇ ਨਹੀਂ ਜਾਣ ਦਿੰਦਾ। ਪਰ ਜਿਹੜੀ ਅਬੋਰਸ਼ਨ ਜਿਹੜੀ ਹੈਗੀ ਉਹ ਬਾਰ-ਬਾਰ ਹੋ ਜੇ, 2 ਤੋਂ ਜ਼ਿਆਦਾ ਵਾਰ ਹੋ ਜੇ, ਤਾਂ ਇਹ ਇੱਕ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਹੈ, ਜਿਹਨੂੰ ਅਸੀਂ ਰਿਕਰੈਂਟ ਪ੍ਰੈਗਨੈਂਸੀ ਲੌਸ ਕਹਿੰਦੇ ਹਾਂ। ਜੇ 6 ਹਫ਼ਤੇ ਤੋਂ ਘੱਟ ਹਾਰਟਬੀਟ ਆਉਣ ਤੋਂ ਪਹਿਲੇ ਹਾਰਟਬੀਟ नहीं आती है तो उन्होंने असी ब्लाइटिड ओवम कहने हैं, और ये जोड़ा है हार्टबीट आके चले जाना तो थोड़ा जिहा अलग है। हार्टबीट आके चले जाने नूं असी मिस्ड अबॉर्शन कहने हैं। कुछ पेशेंट्स होंगे जिन्होंने थोड़ी थोड़ी ब्लीडिंग होंदी है पर प्रॉपर अबॉर्शन नहीं होंदी, उन्होंने असी थ्रैटनड अबॉर्शन कहने हैं, मतलब अबॉर्शन होने का खतरा है, थ्रैट मिल रही है अबॉर्शन होने की। और कुछ प्रैगनेंसीज इस तरह दी होंदियां जिहड़ियां जब तक डॉक्टर कोल पहुँचते हैं तो सारी अबॉर्शन ऑलरेडी हो गई होंदी है, जिन्होंने असी इनएविटेबल मीनस जिहड़ी रुक नहीं सकती या स्पॉन्टेनियस मतलब अपने आप तो ही हो गई है ब्लीडिंग होने करके, उस तरह कहते हैं। और एक तरह की अबॉर्शन जिहड़ी होंदी हैगी है वो रिकरेंट प्रैगनेंसी लॉस जिहड़ा हैगा ਉਹਦਾ मतलब ਹੁੰਦਾ है कि जे 2 ਤੋਂ ਵੱਧ ਅਬੋਰਸ਼ਨਸ ਹੋ ਗਈ हैं ਇੱਕੋ ਹੀ ਪੇਸ਼ੈਂਟ ਨੂੰ, ਤਾਂ ਉਹਨੂੰ ਅਸੀਂ RPL ਜਾਂ ਰਿਕਰੈਂਟ ਪ੍ਰੈਗਨੈਂਸੀ ਲੌਸ ਕਹਿੰਦੇ ਹਾਂ। ਉਸ ਤੋਂ ਇਲਾਵਾ ਇਹ ਸਮਝਣ ਦੀ ਚੀਜ਼ ਹੈ ਕਿ ਜਿਹੜੀ ਰਿਕਰੈਂਟ ਪ੍ਰੈਗਨੈਂਸੀ ਲੌਸ ਹੈ ਉਹ ਪੇਸ਼ੈਂਟਸ ਜਿਹੜੇ ਹੈਗੇ ਉਹ ਬਹੁਤ ਉਹਨਾਂ ਕੋਲ ਪਰਚੀਆਂ ਹੁੰਦੀਆਂ, ਵੱਖਰੇ ਵੱਖਰੇ ਡਾਕਟਰਾਂ ਕੋਲ ਜਾਂਦੇ ਆ ਔਰ ਉਹ ਕਾਰਨ ਹੀ ਨਹੀਂ ਲੱਭ ਪਾਉਂਦੇ ਕਿ ਕੀ ਅਬੋਰਸ਼ਨ ਦਾ ਰੀਜ਼ਨ ਹੋਏ। ਸੋ ਜੇ ਇੱਕ ਵਾਰ ਅਬੋਰਸ਼ਨ ਹੋ ਗਈ ਤਾਂ 15% ਜੇ ਚਾਂਸ ਹੈਗੇ ਆ, ਤਾਂ ਜੇ ਕਿਸੇ ਨੂੰ 2 ਵਾਰ ਅਬੋਰਸ਼ਨ ਹੋ ਗਈ ਤਾਂ ਪ੍ਰੈਗਨੈਂਸੀ ਅਬੋਰਸ਼ਨ ਹੋਣ ਦੇ ਚਾਂਸ 20% ਹੋ ਜਾਂਦੇ ਆ, 3 ਵਾਰ ਹੋ ਗਈ ਤਾਂ 25। ਇਸ ਤਰ੍ਹਾਂ ਬਾਰ-ਬਾਰ ਅਬੋਰਸ਼ਨ ਹੋਣ 'ਤੇ ਹਰ ਇੱਕ ਨੈਕਸਟ ਪ੍ਰੈਗਨੈਂਸੀ 'ਚ ਅਬੋਰਸ਼ਨ ਦਾ ਚਾਂਸ ਜਿਹੜਾ ਹੈ ਉਹ ਵੱਧਦਾ ਜਾਂਦਾ ਹੈ। ਔਰ ਜੇ 5 ਵਾਰ ਅਬੋਰਸ਼ਨਸ ਹੋ ਜਾਣ ਉਸ ਤੋਂ ਬਾਅਦ ਇਹ ਜਿਹੜਾ ਹੈਗਾ ਸਟੇਬਲਾਈਜ਼ ਹੋ ਜਾਂਦਾ ਹੈ ਔਰ ਇਹ 50% 'ਤੇ ਰਹਿ ਜਾਂਦਾ ਹੈ। ਮਤਲਬ ਜੇ ਕਿਸੇ ਨੂੰ 5 ਵਾਰ ਵੀ ਅਬੋਰਸ਼ਨ ਹੋਈ ਹੈ ਤਾਂ ਵੀ ਉਹਨੂੰ ਲਾਈਵ ਬਰਥ ਦਾ ਰੇਟ ਜਿਹੜਾ ਹੈ ਉਹ 50% ਹੈ, ਪ੍ਰੋਵਾਈਡਡ ਇਹ ਬਾਰ-ਬਾਰ ਸਫਾਈਆਂ ਜਾਂ ਹੋਰ ਕਿਸੇ ਪ੍ਰੋਬਲਮਸ ਕਰਕੇ ਕੰਪਲਿਕੇਟ ਨਹੀਂ ਹੋਵੇ। ਅਸੀਂ ਇਹ ਸਮਝਣਾ ਹੈ ਕਿ ਮੇਰੇ ਕੋਲ ਕਈ ਵਾਰੀ ਫੋਨ ਕਾਲ ਆਉਂਦੀ ਹੈ ਅਤੇ ਪੇਸ਼ੈਂਟਸ ਸਲਾਹ ਪੁੱਛਣਾ ਚਾਹੁੰਦੇ ਹੈ ਕਿ ਮੈਡਮ ਅਸੀਂ ਪਹਿਲੀ ਵਾਰੀ ਸਕੈਨ ਕਰਾਇਆ ਅਤੇ ਇਹਦੇ ਵਿੱਚ ਪ੍ਰੈਗਨੈਂਸੀ ਹੈਗੀ ਹੈ ਪਰ ਇਹਦੇ ਵਿੱਚ ਹਾਰਟਬੀਟ ਨਹੀਂ ਹੈ ਅਤੇ ਡਾਕਟਰ ਸਲਾਹ ਦੇ ਰਹੇ ਹੈ ਕਿ ਇਹਨੂੰ ਅਬੋਰਟ ਕਰ ਦਿੱਤਾ ਜਾਏ, ਅਤੇ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਮੈਂ ਇਹਦੇ ਬਾਰੇ ਇਹ ਕਹਿਣਾ ਚਾਹੁੰਦੀ ਹਾਂ ਕਿ ਜਦੋਂ ਵੀ ਕੋਈ ਵੀ ਸਕੈਨ 'ਤੇ ਆਪਾਂ ਨੂੰ ਪਤਾ ਲੱਗਦਾ ਹੈ ਕਿ ਹਾਰਟਬੀਟ ਨਹੀਂ ਹੈ ਤਾਂ ਅਸੀਂ ਆਈਡਲੀ ਇਹਨੂੰ 1 ਜਾਂ 2 ਵੀਕ ਬਾਅਦ ਜ਼ਰੂਰ ਰਿਪੀਟ ਕਰਕੇ ਦੇਖਣਾ ਚਾਹੁੰਦੇ ਹਾਂ, ਪ੍ਰੋਵਾਈਡਡ ਬਹੁਤ ਹੀ ਜ਼ਿਆਦਾ ਹਫਤੇ ਨਹੀਂ ਹੋ ਗਏ ਜਾਂ ਪੇਸ਼ੈਂਟ ਨੂੰ ਇਰੈਗੂਲਰ ਸਾਈਕਲਸ ਹੈ। ਜੇ ਕਿਸੇ ਨੂੰ ਰੈਗੂਲਰ ਪੀਰੀਅਡਸ ਹੈ ਔਰ ਉਹਨੇ 6 ਤੋਂ 7 ਹਫ਼ਤੇ 'ਤੇ ਇੱਕ ਸਕੈਨ ਕਰਾਇਆ ਅਤੇ ਉਹਦੇ ਵਿੱਚ ਹਾਰਟਬੀਟ ਨਹੀਂ ਹੈ ਤਾਂ 1 ਵੀਕ ਬਾਅਦ ਜ਼ਰੂਰ ਇੱਕ ਹੋਰ ਸਕੈਨ ਹੋਣਾ ਚਾਹੀਦਾ ਹੈ ਅਤੇ ਓਪਰਚੁਨਿਟੀ ਮਿਲਣੀ ਚਾਹੀਦੀ ਹੈ ਕਿ ਇਹ ਚੈੱਕ ਹੋ ਜਾਏ ਕਿ ਹਾਰਟਬੀਟ ਹੁਣ ਦੁਬਾਰਾ ਅਪੀਅਰ ਤਾਂ ਨਹੀਂ ਹੋਵੇ। ਪਰ ਜੇ ਕਿਸੇ ਨੇ 2-3 ਵਾਰ ਸਕੈਨ ਕਰਾ ਲਏ ਹੈ ਐਟ ਐਨ ਇੰਟਰਵਲ ਆਫ 1 to 2 ਵੀਕਸ ਅਤੇ ਫਿਰ ਵੀ ਉਹਦੇ ਵਿੱਚ ਹਾਰਟਬੀਟ ਨਹੀਂ ਆ ਰਹੀ ਹੈ ਔਰ ਕੁਝ ਪੇਸ਼ੈਂਟਸ ਜਸਟ ਕਿਉਂਕਿ ਸਾਈਕੋਲੋਜੀਕਲੀ ਅਪਸੈਟ ਹੁੰਦੇ ਹੈ ਤਾਂ ਉਹ ਵੇਟ ਕਰਨਾ ਚਾਹੁੰਦੇ ਹੈ ਕਿ ਨਹੀਂ ਇਹਦੇ ਵਿੱਚ ਆਉਣ ਦੀ ਹੋਪ ਹੈ ਜਾਂ ਨਹੀਂ ਹੈ, ਔਰ ਬਾਰ-ਬਾਰ ਅਲੱਗ-ਅਲੱਗ ਡਾਕਟਰਾਂ ਤੋਂ ਪਰਚੀਆਂ ਬਣਵਾ ਕੇ ਚੈੱਕ ਕਰਵਾਉਂਦੇ ਰਹਿੰਦੇ ਹੈ ਕਿ ਇਹਦੇ ਵਿੱਚ ਵੇਟ ਕਰਨ ਦਾ ਫਾਇਦਾ ਹੈ ਕਿ ਨਹੀਂ ਹੈ, ਉਹ ਯੂਜ਼ਫੁਲ ਨਹੀਂ ਹੈ। ਜੇ 1 ਤੋਂ 2 ਵੀਕ ਦੇ ਇੰਟਰਵਲ 'ਤੇ ਵੀ ਹਾਰਟਬੀਟ ਨਹੀਂ ਆ ਰਹੀ ਹੈ ਤਾਂ ਫਿਰ ਦੈਨ ਵਨ ਸ਼ੁੱਡ ਗਿਵ ਅਪ, ਕਿਉਂਕਿ ਜੇ ਇਸ ਅਰਲੀ ਟਾਈਮਸ ਵਿੱਚ ਹੈ ਤਾਂ ਇਹ ਮੈਡੀਸਿਨਸ ਨਾਲ ਅਬੋਰਟ ਹੋ ਸਕਦੀ ਹੈ, ਪਰ ਜਿੱਦਾਂ ਇਹ ਲੇਟ ਹੁੰਦੀ ਜਾਂਦੀ ਹੈ ਇਹਦੇ ਵਿੱਚ ਸਰਜੀਕਲ ਜਿਹੜੀ ਹੈਗੀ ਅਬੋਰਸ਼ਨ ਹੋਣ ਦਾ ਚਾਂਸ ਜਾਂ ਰਿਸਕ ਉਨਾ ਹੀ ਵੱਧਦਾ ਜਾਂਦਾ ਹੈ। ਸੋ 1 ਜਾਂ 2 ਵੀਕ ਦੇ ਇੰਟਰਵਲ ਤੋਂ ਬਾਅਦ ਜੇ ਨਹੀਂ ਹਾਰਟਬੀਟ ਆ ਰਹੀ ਹੈ ਤਾਂ ਫਿਰ ਇਹਨੂੰ ਦਵਾਈਆਂ ਨਾਲ ਅਬੋਰਟ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਕਿਉਂਕਿ ਅਸੀਂ ਫਰਟੀਲਿਟੀ ਐਕਸਪਰਟ ਹਾਂ ਔਰ ਸਾਡੇ ਕੋਲ ਟਿਊਬਾਂ ਬੰਦ ਹੋਣ ਦਾ ਬਹੁਤ ਜ਼ਿਆਦਾ ਰਿਸਕ ਵਾਲੇ ਪੇਸ਼ੈਂਟਸ ਆਉਂਦੇ ਹਨ, ਤਾਂ ਅਸੀਂ ਹਮੇਸ਼ਾ ਇਹ ਟਰਾਈ ਕਰਦੇ ਹਾਂ ਕਿ ਕਿਸੇ ਤਰੀਕੇ ਨਾਲ ਦਵਾਈਆਂ ਨਾਲ ਇਹ ਅਬੋਰਟ ਹੋ ਜਾਏ, ਇਹਦੇ ਵਿੱਚ ਸਰਜਰੀ ਕਰਨ ਦੀ ਲੋੜ ਨਾ ਪਏ। ਸੋ ਪਹਿਲੀ ਵਾਰ ਅਸੀਂ ਮੈਡੀਸਿਨ ਨਾਲ ਟਰਾਈ ਕਰਦੇ ਹਾਂ
ਔਰ ਜੇ ਇਹ ਨਹੀਂ ਹੋ ਪਾਉਂਦੀ ਤਾਂ ਫਿਰ ਅਸੀਂ ਇੰਸਟਰੂਮੈਂਟੇਸ਼ਨ ਜਿਹੜੀ ਹੈਗੀ ਆ ਉਹ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਪਰ ਜਦੋਂ ਵੀ ਸਫਾਈ ਕਰਵਾਈ ਜਾਏ ਉਹਦੇ ਵਿੱਚ ਇੱਕ ਦੋ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਹਮੇਸ਼ਾ ਇੱਕ ਕੁਆਲੀਫਾਈਡ ਡਾਕਟਰ ਕੋਲ ਕਰਾਉਣਾ ਚਾਹੀਦਾ ਜਿਹਦੇ ਕੋਲ ਜਿਹੜੀ ਹੈਗੀ ਸਰਟੀਫਿਕੇਟ ਹੋਵੇ ਅਬੋਰਸ਼ਨ ਕਰਨ ਦਾ। ਦੂਸਰਾ ਜਿਹੜਾ ਹੈਗਾ ਇਹਦੇ ਵਿੱਚ ਜੇ ਇੰਸਟਰੂਮੈਂਟਸ ਪ੍ਰੋਪਰਲੀ ਸਟਰਲਾਈਜ਼ ਨਹੀਂ ਹੁੰਦੇ ਤਾਂ ਟਿਊਬਾਂ ਦੀ ਇਨਫੈਕਸ਼ਨ ਹੋਣ ਦਾ ਡਰ ਰਹਿੰਦਾ। ਉਸ ਤੋਂ ਇਲਾਵਾ ਜਦੋਂ ਵੀ ਸਫਾਈ ਕੀਤੀ ਜਾਂਦੀ ਹੈ ਤਾਂ ਬੱਚੇਦਾਨੀ ਦਾ ਜਿਹੜਾ ਹੈ ਮੂੰਹ ਖੋਲ੍ਹਿਆ ਜਾਂਦਾ ਹੈ ਔਰ ਉਹ ਜਿਹੜੇ ਹੈਗੇ ਅਸੀਂ ਡਾਇਲੇਟਰਸ ਨਾਲ ਖੋਲ੍ਹਦੇ ਹਾਂ। ਡਾਇਲੇਟਰ ਇੱਕ ਇੱਦਾਂ ਦੀ ਚੀਜ਼ ਹੁੰਦੀ ਹੈ ਜਿਹੜੇ ਛੋਟੇ ਤੋਂ ਵੱਡੇ ਸਾਈਜ਼ ਤੱਕ ਹੁੰਦੇ ਹਨ। ਹੌਲੀ ਹੌਲੀ ਜਿਹੜਾ ਹੈਗਾ ਬੱਚੇਦਾਨੀ ਦੇ ਅੰਦਰ ਪਾ ਕੇ ਤੇ ਇਹਨਾਂ ਦਾ ਬੱਚੇਦਾਨੀ ਦੇ ਮੂੰਹ ਦੇ ਅੰਦਰ ਪਾ ਕੇ ਇਹਨਾਂ ਦਾ ਸਾਈਜ਼ ਜਿਹੜਾ ਹੈਗਾ ਵੱਡਾ ਕਰਦੇ ਕਰਦੇ ਬੱਚੇਦਾਨੀ ਨੂੰ ਵੱਡਾ ਕੀਤਾ ਜਾਂਦਾ। ਪਰ ਜੇ ਇਹ ਹੈਂਡਲਿੰਗ ਪ੍ਰੋਪਰ ਨਾ ਹੋਵੇ ਤਾਂ ਬੱਚੇਦਾਨੀ ਦੇ ਮੂੰਹ ਦੇ ਜਿਹੜੇ ਫਾਈਬਰਸ ਹੁੰਦੇ ਹਨ ਉਹ ਟੁੱਟ ਜਾਂਦੇ ਹਨ ਔਰ ਫਿਰ ਸਬਸੀਕੁਐਂਟਲੀ ਪੇਸ਼ੈਂਟ ਨੂੰ ਬਹੁਤ ਜ਼ਿਆਦਾ ਰਿਸਕ ਹੁੰਦਾ ਹੈ ਕਿ ਉਹਨੂੰ ਜਿਹੜੀ ਹੈਗੀ ਹੈ ਬੱਚੇਦਾਨੀ ਦਾ ਜਿਹੜਾ ਮੂੰਹ ਢਿੱਲਾ ਹੋ ਜਾਏ ਔਰ ਉਸ ਤੋਂ ਬਾਅਦ ਸਪੌਂਟੇਨੀਅਸਲੀ ਅਬੋਰਸ਼ਨ ਹੁੰਦੀ ਰਹਿੰਦੀ ਹੈ ਬਾਰ-ਬਾਰ ਕਿਉਂਕਿ ਬੱਚੇਦਾਨੀ ਦਾ ਮੂੰਹ ਢਿੱਲਾ ਹੋ ਗਿਆ ਹੈ। ਇਸ ਕਰਕੇ ਜਦੋਂ ਵੀ ਅਬੋਰਸ਼ਨ ਕਰਾਈ ਜਾਵੇ ਤਾਂ ਇਸ ਵਿੱਚ ਖਾਸ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਡਾਕਟਰ ਕੁਆਲੀਫਾਈਡ ਹੋਵੇ, ਕਿਉਂਕਿ ਬਾਅਦ ਵਿੱਚ ਇਹਨਾਂ ਚੀਜ਼ਾਂ ਦੀਆਂ ਪ੍ਰੋਬਲਮਸ ਨਾਲ ਇੱਕ ਛੋਟੀ ਪ੍ਰੋਬਲਮ ਤੋਂ ਇੱਕ ਵੱਡੀ ਪ੍ਰੋਬਲਮ ਆਪਣੇ ਆਪ ਜਨਰੇਟ ਹੋ ਜਾਂਦੀ ਹੈ। ਹੁਣ ਅਸੀਂ ਰਿਕਰੈਂਟ ਪ੍ਰੈਗਨੈਂਸੀ ਲਾਸ ਦੀ ਗੱਲ ਕਰਾਂਗੇ। ਰਿਕਰੈਂਟ ਪ੍ਰੈਗਨੈਂਸੀ ਲਾਸ ਜਿਹੜਾ ਹੈਗਾ ਇੱਕ ਕਹਿ ਲਓ ਸੰਗੀਨ ਮਾਮਲਾ ਹੈ ਔਰ ਇਹਦੇ ਵਿੱਚ ਲੱਭਣਾ ਬਹੁਤ ਜ਼ਰੂਰੀ ਹੈ ਕਿ ਇਹ ਕਿਉਂ ਹੋ ਗਿਆ ਹੈ। 6 ਹਫ਼ਤੇ ਤੋਂ ਲੈ ਕੇ ਤੇ 12 ਹਫ਼ਤੇ ਦੇ ਵਿੱਚ ਜਿਹੜਾ ਹੈਗਾ ਜੇ ਬਾਰ-ਬਾਰ ਅਬੋਰਸ਼ਨ ਹੋ ਰਹੀ ਹੈ ਤਾਂ ਇਹਦੇ ਵਿੱਚ ਕੁਝ ਕਾਰਨ ਨੇ ਜਿਹੜੇ ਕਾਫੀ ਫਰੀਕੁਐਂਟਲੀ ਜਿਹੜੇ ਹੈਗੇ ਪਾਏ ਜਾਂਦੇ ਹਨ। ਕੁਝ ਪੇਸ਼ੈਂਟਸ ਹੁੰਦੇ ਹਨ ਜਿਨ੍ਹਾਂ ਵਿੱਚ ਕੋਈ ਕਾਰਨ ਨਹੀਂ ਮਿਲਦਾ ਔਰ ਇਹਦੇ ਵਿੱਚ ਇੱਕ ਚੀਜ਼ ਜਿਹੜੀ ਹੈਗੀ ਹੈ ਜਿਹਦਾ ਬਹੁਤ ਵੱਡਾ ਰੋਲ ਹੈ ਉਹ TLC ਹੈ, ਜੋ ਸਾਡੀ ਸਾਇੰਸ ਦੀ ਭਾਸ਼ਾ ਦੇ ਹਿਸਾਬ ਨਾਲ ਟੈਂਡਰ ਲਵਿੰਗ ਕੇਅਰ ਹੈ। ਜੋ ਵੀ ਪੇਸ਼ੈਂਟ ਜਿਹਨੂੰ ਬਾਰ-ਬਾਰ ਅਬੋਰਸ਼ਨ ਹੋ ਰਹੀ ਹੈ ਉਹ ਕਿਉਂਕਿ ਸਾਈਕੋਲੋਜੀਕਲੀ ਅਪਸੈਟ ਹੁੰਦਾ ਹੈ, ਉਹਨੂੰ ਫੈਮਿਲੀ ਦੀ ਜਾਂ ਡਾਕਟਰ ਦੀ ਸਪੋਰਟ ਦੀ ਬਹੁਤ ਲੋੜ ਹੁੰਦੀ ਹੈ ਕਿਉਂਕਿ ਉਹਨੂੰ ਹਮੇਸ਼ਾ ਇਹ ਫੀਅਰ ਹੁੰਦਾ ਹੈ ਕਿ ਹੁਣ ਇੱਕ ਵਾਰ ਹੋ ਗਈ ਹੈ ਤਾਂ ਮੈਨੂੰ ਬਾਰ-ਬਾਰ ਹੋਣ ਦਾ ਖਤਰਾ ਹੈ। ਜਦੋਂ ਵੀ ਇੱਕ ਵਾਰ ਅਬੋਰਸ਼ਨ ਹੋ ਜਾਏ ਤਾਂ ਜੇ ਨੈਕਸਟ ਟਾਈਮ ਅਬੋਰਸ਼ਨ ਹੋਵੇ ਤਾਂ ਪੀਸ ਟੈਸਟ ਹੋਣਾ ਬਹੁਤ ਜ਼ਰੂਰੀ ਹੈ, ਜਿਹਨੂੰ ਅਸੀਂ ਕੈਰੀਓਟਾਈਪਿੰਗ ਕਹਿੰਦੇ ਹਾਂ ਔਰ ਇਹਦੇ ਨਾਲ ਇਹ ਪਤਾ ਲੱਗਦਾ ਹੈ ਕਿ ਬੱਚੇ ਵਿੱਚ ਕੋਈ ਜੈਨੇਟਿਕ ਡਿਫੈਕਟਸ ਹਨ ਕਿ ਨਹੀਂ ਹਨ। ਜੇ ਜੈਨੇਟਿਕ ਡਿਫੈਕਟਸ ਹਨ ਤਾਂ ਫਿਰ ਸਾਡੀ ਜਿਹੜੀ ਟੈਨਸ਼ਨ ਉਹ ਥੋੜ੍ਹੀ ਘੱਟ ਜਾਂਦੀ ਹੈ ਕਿਉਂਕਿ ਸਾਨੂੰ ਲੱਭ ਗਿਆ ਹੈ ਕਿ ਹਾਂ ਇਹ ਜੈਨੇਟਿਕ ਡਿਫੈਕਟਸ ਕਰਕੇ ਹੋਇਆ ਹੈ। ਤਾਂ ਇਹ ਇੱਕ ਬੈਡ ਨਿਊਜ਼ ਨਹੀਂ ਹੈ, ਇੱਕ ਗੁੱਡ ਨਿਊਜ਼ ਹੈ ਕਿਉਂਕਿ ਜੈਨੇਟਿਕ ਡਿਫੈਕਟ ਵਾਲਾ ਬੱਚਾ ਅੱਗੇ ਜਾ ਕੇ ਅਪਾਹਿਜ ਹੋਏਗਾ ਔਰ ਜੇ ਉਹ ਅਬੋਰਟ ਕਰ ਗਿਆ ਹੈ, ਨੇਚਰ ਨੇ ਆਪਣੇ ਆਪ ਹੀ ਉਹਨੂੰ ਅੱਗੇ ਜਾਣ ਨਹੀਂ ਦਿੱਤਾ ਤਾਂ ਠੀਕ ਹੈ। ਪਰ ਜੇ ਇਹਦੇ ਵਿੱਚ ਬਾਰ-ਬਾਰ ਪੀਸ ਟੈਸਟ ਤੇ ਕੈਰੀਓਟਾਈਪਿੰਗ ਨਾਰਮਲ ਆ ਰਹੀ ਹੈ ਤਾਂ ਫਿਰ ਇਹ ਜਿਹੜਾ ਬੇਬੀ ਹੈ ਉਹਦੇ ਐਂਡ ਤੇ ਪ੍ਰੋਬਲਮ ਨਹੀਂ ਹੈ, ਮਦਰ ਦੇ ਐਂਡ ਤੇ ਪ੍ਰੋਬਲਮ ਹੈ ਔਰ ਉਹਨੂੰ ਲੱਭਣਾ ਜ਼ਰੂਰੀ ਹੈ। ਤਾਂ ਮਦਰ ਦੇ ਐਂਡ ਤੇ ਜਿਹੜੀਆਂ ਪ੍ਰੋਬਲਮਸ ਹਨ ਉਹਦੇ ਵਿੱਚ ਐਂਡੋਕ੍ਰਿਨੋਲੋਜੀਕਲ ਪ੍ਰੋਬਲਮਸ ਹੋ ਸਕਦੀਆਂ, ਜਿੱਦਾਂ ਥਾਇਰੋਇਡ ਦੀਆਂ ਪ੍ਰੋਬਲਮਸ ਤੇ ਆਈਏ ਤਾਂ ਇਹ ਹਾਈਪੋਥਾਇਰੋਇਡਿਜ਼ਮ ਹੋ ਸਕਦੀ ਹੈ ਜਾਂ ਹਾਈਪਰਥਾਇਰੋਇਡਿਜ਼ਮ ਹੋ ਸਕਦੀ ਹੈ। ਹਾਈਪੋਥਾਇਰੋਇਡਿਜ਼ਮ ਦਾ ਮਤਲਬ ਹੈ ਥਾਇਰੋਇਡ ਦੀ ਮਾਤਰਾ ਘਟਣਾ ਪਰ TSH ਜਿਹੜਾ ਟੈਸਟ ਹੈ ਉਹ ਹਾਈ ਆਉਂਦਾ ਹੈ ਔਰ ਹਾਈਪਰਥਾਇਰੋਇਡਿਜ਼ਮ ਵਿੱਚ ਮਦਰ ਵਿੱਚ ਥਾਇਰੋਇਡ ਦੀ ਮਾਤਰਾ ਜ਼ਿਆਦਾ ਹੁੰਦੀ ਹੈ ਪਰ TSH ਦਾ ਲੈਵਲ ਜਿਹੜਾ ਹੈਗਾ ਉਹ ਲੋ ਆਉਂਦਾ ਹੈ। ਆਮ ਕਰਕੇ ਹਾਈਪੋਥਾਇਰੋਇਡਿਜ਼ਮ ਜਾਂ ਥਾਇਰੋਇਡ ਦੀ ਮਾਤਰਾ ਘਟਣਾ ਜ਼ਿਆਦਾ ਕਾਮਨਲੀ ਪਾਇਆ ਜਾਂਦਾ ਹੈ। ਹਾਈਪਰਥਾਇਰੋਇਡਿਜ਼ਮ ਦਾ ਜਿਹੜਾ ਇਨਸੀਡੈਂਸ ਹੈ ਉਹ ਘੱਟ ਹੈ। ਹਾਈਪੋਥਾਇਰੋਇਡਿਜ਼ਮ ਵਿੱਚ TSH ਦੀ ਵੈਲਿਊ ਦੇਖੀ ਜਾਂਦੀ ਹੈ, ਇਹ 2.5 ਤੋਂ ਘੱਟ ਹੈ ਜਾਂ 2.5 ਤੋਂ ਜ਼ਿਆਦਾ ਹੈ। ਜੇ ਇਹ 2.5 ਤੋਂ ਘੱਟ ਹੈ ਤਾਂ ਇਹਦਾ ਮਤਲਬ ਠੀਕ ਹੈ, ਪਰ ਇਹ ਜੇ 2.5 ਤੋਂ ਲੈ ਕੇ 4 ਦੇ ਵਿੱਚ ਹੈ ਤਾਂ ਅਸੀਂ ਫੋਲੋ ਅਪ ਕਰ ਸਕਦੇ ਹਾਂ, ਮਤਲਬ ਬਾਰ-ਬਾਰ ਚੈੱਕ ਕਰਾ ਸਕਦੇ ਹਾਂ ਔਰ ਜੇ 4 ਤੋਂ ਜ਼ਿਆਦਾ ਹੈ ਤਾਂ ਫਿਰ ਦਵਾਈ ਦੀ ਵਰਤੋਂ ਕੀਤੀ ਜਾਂਦੀ ਹੈ। ਉਸ ਤੋਂ ਇਲਾਵਾ ਇਹ ਸਮਝਣਾ ਹੈ ਕਿ ਐਂਡੋਕ੍ਰਾਈਨੋਲੋਜੀਕਲ ਪ੍ਰੋਬਲਮਸ ਵਿੱਚ ਇੱਕ ਡਾਇਬਟੀਜ਼ ਇਸ ਤਰ੍ਹਾਂ ਦੀ ਪ੍ਰੋਬਲਮ ਹੈ ਜਿਹੜੀ ਕੁਝ ਲੋਕਾਂ ਵਿੱਚ ਯੰਗ ਏਜ ਵਿੱਚ ਹੋ ਜਾਂਦੀ ਹੈ ਔਰ ਪਤਾ ਹੀ ਨਹੀਂ ਲੱਗਦਾ ਕਿ ਡਾਇਬਟੀਜ਼ ਦੀ ਪ੍ਰੋਬਲਮ ਹੈ। ਉਸ ਕੇਸ ਵਿੱਚ ਡਾਇਬਟੀਜ਼ ਦੀ ਜਿਹੜੀ ਸਟ੍ਰਿੰਜੈਂਟ ਜਿਹੜੀ ਮੋਨੀਟਰਿੰਗ ਕਰਨਾ ਬਹੁਤ ਜ਼ਰੂਰੀ ਹੈ ਕਿਉਂਕਿ ਅਨਕੰਟਰੋਲਡ ਡਾਇਬਟੀਜ਼ ਵੀ ਇਸ ਚੀਜ਼ ਦੀ ਪ੍ਰੋਬਲਮ ਕਰ ਸਕਦਾ ਹੈ। ਉਸ ਤੋਂ ਇਲਾਵਾ ਇੱਕ ਥ੍ਰੋਮਬੋਫੀਲਿਕ ਜਾਂ ਡਿਸਆਰਡਰਸ ਹੁੰਦੇ ਹਨ ਜਿਨ੍ਹਾਂ ਦੇ ਅਸੀਂ ਟੈਸਟ ਕਰਵਾਉਂਦੇ ਹਾਂ। ਇਹਦੇ ਵਿੱਚ ਜੇ ਅਸੀਂ ਸਾਇੰਸ ਦੇ ਆਧਾਰ 'ਤੇ ਸਮਝੀਏ ਤਾਂ ਇਹ ਹੁੰਦਾ ਹੈ ਕਿ ਜਿਹੜੀ ਬਲੱਡ ਵੈਸਲਸ ਹੁੰਦੀਆਂ ਮਦਰ ਦੀਆਂ ਉਹਦੇ ਵਿੱਚ ਜਿਹੜਾ ਹੈਗਾ ਬਲੱਡ ਫਲੋ ਪ੍ਰੋਪਰ ਨਹੀਂ ਜਾਂਦਾ ਮਦਰ ਤੋਂ ਬੱਚੇ ਦੇ ਵਿੱਚ, ਜਾਂ ਕਹਿ ਲਓ ਕਿ ਇਮਿਊਨੋਲੋਜੀਕਲ ਪ੍ਰੋਬਲਮ ਹੁੰਦੀਆਂ ਹੈ ਕਿ ਜਿਹੜਾ ਮਦਰ ਹੈ ਉਹ ਬੇਬੀ ਦੇ ਟਿਸ਼ੂ ਨੂੰ ਫੋਰਨ ਮੰਨ ਰਹੀ ਹੈ ਔਰ ਉਹਨੂੰ ਬਾਰ-ਬਾਰ ਰਿਜੈਕਟ ਕਰੀ ਜਾ ਰਹੀ ਹੈ। ਸੋ ਇਸ ਚੀਜ਼ ਨੂੰ ਚੈੱਕ ਕਰਨ ਲਈ ਅਸੀਂ ਕਾਫੀ ਸਾਰੇ ਟੈਸਟ ਕਰਾਉਂਦੇ ਹਾਂ ਜਿਹੜੇ ਥੋੜ੍ਹੇ ਮਹਿੰਗੇ ਵੀ ਹੁੰਦੇ ਹਨ, ਜਿਸ ਤਰ੍ਹਾਂ ਕਿ ਐਂਟੀਫਾਸਫੋਲਿਪਿਡ ਐਂਟੀਬੋਡੀਜ਼, ਐਂਟੀ ਨਿਊਕਲੀਅਰ ਐਂਟੀਬੋਡੀਜ਼ ਔਰ β2 ਗਲਾਈਕੋਪ੍ਰੋਟੀਨ, ਲਿਊਪਸ ਐਂਟੀਕੋਗੂਲੈਂਟ ਔਰ ਹੋਮੋਸਿਸਟੀਨ ਲੈਵਲਸ, ਇਸ ਤਰ੍ਹਾਂ ਦੇ ਟੈਸਟ ਕਰਾਏ ਜਾਂਦੇ ਹਨ ਜਿਸ ਨਾਲ ਸਾਨੂੰ ਇਹ ਪਤਾ ਲੱਗਦਾ ਹੈ ਕਿ ਕੋਈ ਇਮਿਊਨੋਲੋਜੀਕਲ ਪ੍ਰੋਬਲਮ ਤਾਂ ਨਹੀਂ ਹੈ, ਮਾਂ ਬੱਚੇ ਨੂੰ ਫੌਰਨ ਸਮਝ ਕੇ ਰਿਜੈਕਟ ਤਾਂ ਨਹੀਂ ਕਰ ਰਹੀ ਹੈ ਜਿਹਦੇ ਵਿੱਚ ਸਾਨੂੰ ਇਮਿਊਨੋ ਸਪਰੈਸੈਂਟਸ ਦੇਣ ਦੀ ਲੋੜ ਪੈ ਸਕਦੀ ਹੈ, ਜਾਂ ਫਿਰ ਜਿਹੜਾ ਜੈਨੇਟਿਕ ਡਿਫੈਕਟਸ ਹਨ ਜਿਹੜੇ ਜ਼ਿਆਦਾ ਕਾਮਨਲੀ ਦੇਖੇ ਜਾਂਦੇ ਹਨ
उस तरह की प्रॉब्लम्स विच भी रिकरेंट प्रैगनेंसी लॉस हो सकता है। इस विच एक होर चीज़ है, जिहड़ा टॉर्च टेस्ट है वो बहुत कॉमनली बहुत पेशेंट्स का होया हुंदा है, वो काफ़ी महंगा भी हुंदा है और उहदियां रिपोर्ट्स हर एक पेशेंट्स कोल हुंदियां है। तो अजकल जिहड़ा लेटेस्ट एविडेंस है उहदे हिसाब नाल टॉर्च टेस्ट असीं हुण बंद कर दिता है रिकरेंट प्रैगनेंसी लॉस के पेशेंट्स विच कराना, क्योंकि इहदी कॉस्ट इफैक्टिवनेस नहीं है और बहुत थोड़े पेशेंट्स रह गए हैं जिन्हां विच इन्फैक्शन कारण हुंदा है। ਹੁਣ ਜਦੋਂ ਅਸੀਂ ਰਿਕरेंट ਪ੍ਰੈਗਨੈਂਸੀ ਲੌਸ ਦੀ ਟ੍ਰੀਟਮੈਂਟ 'ਤੇ ਆਈਏ ਤਾਂ ਬਹੁਤ ਪੇਸ਼ੈਂਟਸ ਕਹਿੰਦੇ ਹਨ ਕਿ ਮੈਡਮ ਟੈਸਟ ਕੋਈ ਨਾ ਕਰਾਓ ਪਰ ਦਵਾਈ ਦੇ ਦਿਓ। ਇਹਦੇ ਵਿੱਚ ਇਹ ਸਮਝਣਾ ਬਹੁਤ ਜ਼ਰੂਰੀ ਹੈ ਕਿ ਦਵਾਈ ਜਿਹੜੀ ਹੈਗੀ ਉਹ ਕੌਜ਼ ਦੇ ਬੇਸ 'ਤੇ ਹੋਏਗੀ। ਜੇ ਜੈਨੇਟਿਕ ਡਿਫੈਕਟਸ ਹਨ ਤਾਂ ਇਹਦੇ ਵਿੱਚ ਕੋਈ ਖਾਸ ਦਵਾਈ ਨਹੀਂ ਹੁੰਦੀ। ਅਸੀਂ ਪੇਰੈਂਟਸ ਦੀ ਕੈਰੀਓਟਾਈਪਿੰਗ ਕਰਾਉਂਦੇ ਹਾਂ ਔਰ ਜੇ ਪੇਰੈਂਟਸ ਦੀ ਕੈਰੀਓਟਾਈਪਿੰਗ ਜਾਂ ਪੇਰੈਂਟਸ ਦੇ ਜਿਹੜੇ ਕ੍ਰੋਮੋਸੋਮਸ ਵਿੱਚ ਨੁਕਸ ਨਿਕਲਦਾ ਹੈ ਤਾਂ ਫਿਰ ਉਹਦੇ ਹਿਸਾਬ ਨਾਲ ਅੱਗੇ ਟ੍ਰੀਟਮੈਂਟ ਚੱਲਦੀ ਹੈ, ਜੋ ਅਸੀਂ ਕਿਸੇ ਹੋਰ ਵੀਡੀਓ ਵਿੱਚ ਡਿਸਕਸ ਕਰਾਂਗੇ। ਪਰ ਜਿਹੜੀ ਹੈਗੀ ਹੈ ਸ਼ੁਰੂ 'ਚ ਦਵਾਈ ਨਹੀਂ ਲੱਗਦੀ ਹੈ, ਸ਼ੁਰੂ ਵਿੱਚ ਜਿਹੜਾ ਹੈਗਾ ਕੌਜ਼ ਲੱਭਿਆ ਜਾਂਦਾ ਹੈ। ਜੇ ਜੈਨੇਟਿਕ ਡਿਫੈਕਟਸ ਨੇ, ਇਮਿਊਨੋਲੋਜੀਕਲ ਪ੍ਰੋਬਲਮਸ ਨੇ ਜਾਂ ਐਂਡੋਕ੍ਰਾਈਨੋਲੋਜੀਕਲ ਪ੍ਰੋਬਲਮਸ ਨੇ, ਉਹਦੇ ਬੇਸ ਦੇ ਉੱਤੇ ਅਸੀਂ ਜਿਹੜਾ ਹੈਗਾ ਉਹ ਟ੍ਰੀਟਮੈਂਟ ਕਰਦੇ ਹਾਂ। ਔਰ ਸਿੱਧੇ ਦਵਾਈ ਜਿਹੜੀ ਹੈਗੀ ਉਹ ਸਿਰਫ ਉਹਨਾਂ ਕੇਸਿਸ 'ਚ ਹੀ ਦਿੱਤੀ ਜਾਂਦੀ ਹੈ ਜਿਹਨੂੰ ਅਸੀਂ ਇੰਪੀਰੀਕਲ ਟ੍ਰੀਟਮੈਂਟ ਕਹਿੰਦੇ ਹਾਂ, ਜਿਹਦਾ ਮਤਲਬ ਹੈ ਕਿ ਤੀਰ ਤੁੱਕੇ ਦੀ ਦਵਾਈ ਉਹ ਸਿਰਫ ਉਹਨਾਂ ਕੇਸਿਸ ਵਿੱਚ ਦਿੱਤੀ ਜਾਂਦੀ ਹੈ ਜਿੱਥੇ ਬਾਰ-ਬਾਰ ਅਬੋਰਸ਼ਨ ਹੋ ਰਹੀ ਹੈ ਪਰ ਕੋਈ ਕਾਰਨ ਨਹੀਂ ਮਿਲ ਰਿਹਾ, ਪਤਾ ਹੀ ਨਹੀਂ ਲੱਗ ਰਿਹਾ ਕਿ ਕੀ ਪ੍ਰੋਬਲਮ ਹੈ। ਉਹਨਾਂ ਕੇਸਿਸ ਵਿੱਚ ਇੰਪੀਰੀਕਲ ਟ੍ਰੀਟਮੈਂਟ ਦਿੱਤੀ ਜਾਂਦੀ ਹੈ, ਜਿਹੜੀਆਂ 3-4 ਤਰ੍ਹਾਂ ਦੀਆਂ ਦਵਾਈਆਂ ਹੈ। ਕੁਝ ਲੋਕ ਫੋਲਿਕ ਐਸਿਡ ਹਾਈ ਡੋਜ਼ ਵਿੱਚ ਦਿੰਦੇ ਹਨ, ਕੁਝ ਲੋਕ ਸਟੀਰੋਇਡਸ ਦਿੰਦੇ ਹਨ ਬਹੁਤ ਲੋ ਡੋਜ਼ਸ ਵਿੱਚ, ਜਾਂ ਇਕੋਸਪ੍ਰਿਨ ਦਿੱਤਾ ਜਾਂਦਾ ਹੈ, ਜਾਂ ਫਿਰ ਲੋ ਮੋਲੀਕੂਲਰ ਵੇਟ ਹੈਪਰਿਨ ਜਾਂ ਜਿਹੜੇ ਖੂਨ ਪਤਲਾ ਕਰਨ ਦੇ ਟੀਕੇ ਹੁੰਦੇ ਹੈ ਉਹ ਦਿੱਤੇ ਜਾਂਦੇ ਹਨ। ਇਹ ਸਾਰੀ ਟ੍ਰੀਟਮੈਂਟ ਜਿਹੜੀ ਹੈਗੀ ਹੈ ਉਹਨਾਂ ਕੇਸਿਸ 'ਚ ਦਿੱਤੀ ਜਾਂਦੀ ਹੈ ਜਿੱਥੇ ਬਾਰ-ਬਾਰ ਰਿਕरेंट ਪ੍ਰੈਗਨੈਂਸੀ ਲੌਸ ਹੋ ਰਿਹਾ ਪਰ ਕੋਈ ਕਾਰਨ ਸਾਹਮਣੇ ਨਹੀਂ ਆ ਰਿਹਾ। ਉਸ ਤੋਂ ਇਲਾਵਾ ਜਿਹੜਾ ਹੈਗਾ ਆਪਾਂ ਇਹ ਸਮਝਣਾ ਹੈ ਕਿ ਜਿਹੜੀਆਂ ਪ੍ਰੈਗਨੈਂਸੀਜ਼ 12 ਹਫ਼ਤੇ ਤੋਂ ਬਾਅਦ ਅਬੋਰਟ ਹੁੰਦੀਆਂ ਹਨ ਉਹ ਥੋੜ੍ਹੀਆਂ ਜਿਹੀਆਂ ਜੈਨੇਟਿਕ ਡਿਫੈਕਟਸ ਨਾਲ ਜਿਹੜੀਆਂ ਰਿਲੇਟਡ ਹੁੰਦੀਆਂ ਹਨ 12 ਹਫ਼ਤੇ ਤੋਂ ਬਾਅਦ, ਉਹਨਾਂ ਵਿੱਚ ਥੋੜ੍ਹਾ ਜਿਹਾ ਅਬੋਰਸ਼ਨ ਦੇ ਟਾਈਮ 'ਤੇ ਬਹੁਤ ਖਾਸ ਧਿਆਨ ਰੱਖਣਾ ਚਾਹੀਦਾ ਹੈ, ਕਿਉਂਕਿ ਜੇ ਇਫ ਇਟ ਇਜ਼ ਨਾਟ ਡਨ ਇਨ ਹੈਂਡਸ ਆਫ ਐਕਸਪਰਟ ਤੇ ਪੇਸ਼ੈਂਟ ਦਾ ਜਿਹੜਾ ਹੈ ਯੂਟਰਸ ਵਿੱਚ ਡੈਮੇਜ ਹੋ ਸਕਦਾ ਹੈ, ਜਿਹਦੇ ਵਿੱਚ ਸਬਸੀਕੁਐਂਟ ਪ੍ਰੈਗਨੈਂਸੀਜ਼ ਵਿੱਚ ਪ੍ਰੋਬਲਮ ਆ ਸਕਦੀ ਹੈ। ਸੋ ਰਿਕरेंट ਪ੍ਰੈਗਨੈਂਸੀ ਲੌਸ ਦੀ ਕਈ ਵਾਰੀ ਪ੍ਰੋਬਲਮ ਕੰਪਲੀਕੇਟ ਹੋ ਕੇ ਇਨਫਰਟੀਲਿਟੀ ਵਿੱਚ ਚੇਂਜ ਹੋ ਜਾਂਦੀ ਹੈ, ਜਿਹਦੇ ਵਿੱਚ ਪੇਸ਼ੈਂਟ ਇਨਫਰਟੀਲਿਟੀ ਕਲੀਨਿਕ ਵਿੱਚ ਲੈਂਡ ਅਪ ਕਰਦਾ ਹੈ ਕਿ ਪਹਿਲੇ ਤਾਂ ਪ੍ਰੈਗਨੈਂਸੀ ਹੁੰਦੀ ਸੀ, ਬਾਰ-ਬਾਰ ਅਬੋਰਸ਼ਨ ਹੁੰਦੀ ਸੀ ਤੇ ਹੁਣ ਪ੍ਰੈਗਨੈਂਸੀ ਹੋਣੀ ਬੰਦ ਹੋ ਗਈ। ਇੱਕ ਹੋਰ ਸੈੱਟ ਆਫ ਪੇਸ਼ੈਂਟਸ ਹੁੰਦੇ ਹਨ ਜਿਹੜੇ 39-40 ਈਅਰਸ ਦੇ ਹੁੰਦੇ ਹਨ, ਜਿਨ੍ਹਾਂ ਵਿੱਚ ਬਾਰ-ਬਾਰ ਪ੍ਰੈਗਨੈਂਸੀ ਲੌਸ ਹੋ ਰਿਹਾ ਹੁੰਦਾ ਹੈ। ਉਹਦੇ ਵਿੱਚ ਕਾਈਂਡ ਆਫ ਬੜਾ ਕਲੀਅਰ ਹੈ ਕਿ ਉਹਨਾਂ ਦੀ ਏਜ ਕਰਕੇ ਹੋ ਰਿਹਾ ਅਤੇ ਫਿਰ ਉਹਦੇ ਵਿੱਚ ਫਰਟੀਲਿਟੀ ਐਕਸਪਰਟ ਨੂੰ ਮਿਲਣਾ ਜ਼ਰੂਰੀ ਹੈ, ਜਿਹੜੇ ਤੁਹਾਨੂੰ ਅੱਗੇ ਹੋਰ ਇਸ ਚੀਜ਼ ਦੇ ਬਾਰੇ ਸੋਲਿਊਸ਼ਨ ਦੱਸਣਗੇ। ਫਾਈਨਲੀ ਮੈਂ ਇਹੀ ਕਹਿਣਾ ਚਾਹਾਂਗੀ ਕਿ ਰਿਕरेंट ਪ੍ਰੈਗਨੈਂਸੀ ਲੌਸ ਇੱਕ ਸੰਗੀਨ ਮਾਮਲਾ ਹੈ, ਪਰ ਇੰਨੀ ਵੱਡੀ ਪ੍ਰੋਬਲਮ ਨਹੀਂ ਹੈ ਕਿ ਇਹਦਾ ਕੋਈ ਸੋਲਿਊਸ਼ਨ ਨਹੀਂ ਹੈ। ਔਰ ਇਹਦੇ ਵਿੱਚ ਰਿਕरेंट ਪ੍ਰੈਗਨੈਂਸੀ ਲੌਸ ਕਲੀਨਿਕਸ ਲੱਗਦੀਆਂ ਹਨ ਕੁਝ ਫਰਟੀਲਿਟੀ ਸੈਂਟਰਸ ਵਿੱਚ, ਜਿਹਦੇ ਵਿੱਚ ਜਿਹੜੇ ਪੇਸ਼ੈਂਟਸ ਨੂੰ ਬਾਰ-ਬਾਰ ਅਬੋਰਸ਼ਨਸ ਹੋ ਰਹੀਆਂ ਉਹ ਆਪਣਾ ਇੱਕ ਡਿਟੇਲਡ ਇਵੈਲੂਏਸ਼ਨ ਕਰਾਉਣ ਰੈਦਰ ਦੈਨ ਕਿ ਉਹ ਬਾਰ-ਬਾਰ ਸਿੱਧਾ ਟ੍ਰੀਟਮੈਂਟ ਲੈਣ, ਕਿਉਂਕਿ ਨੇਚਰ ਬਹੁਤ ਫੋਰਗਿਵਿੰਗ ਵੀ ਨਹੀਂ ਹੁੰਦਾ ਕਿ ਇੱਕ ਵਾਰੀ ਪ੍ਰੈਗਨੈਂਸੀ ਹੋ ਗਈ ਅਤੇ ਬਾਰ-ਬਾਰ ਹੋ ਹੀ ਜਾਏਗੀ। ਕਈ ਵਾਰੀ ਇਸ ਤਰ੍ਹਾਂ ਹੁੰਦਾ ਕਿ ਪ੍ਰੈਗਨੈਂਸੀ ਫਿਰ ਹੋਣੀ ਬੰਦ ਹੋ ਜਾਂਦੀ ਹੈ। ਸੋ ਟਾਈਮ ਪ੍ਰੈਗਨੈਂਸੀ ਹੋਣ ਤੋਂ ਪਹਿਲੇ ਇਸ ਚੀਜ਼ ਦਾ ਕਾਰਨ ਲੱਭ ਕੇ ਇਸ ਦਾ ਹੱਲ ਲੱਭਣਾ ਜਿਹੜਾ ਹੈਗਾ ਬਹੁਤ ਜ਼ਰੂਰੀ ਹੈ। ਆਈ ਹੋਪ ਇਹਦੇ ਵਿੱਚ ਇੱਕ ਜਨਰਲ ਮੈਸੇਜ ਮਿਲਿਆ ਹੋਏਗਾ। ਤੁਹਾਡਾ ਬਹੁਤ ਬਹੁਤ ਧੰਨਵਾਦ।